ਸਾਰੇ ਦੋਸਤਾਂ ਦਾ ਸਾਡੇ YouTube ਚੈਨਲ ਨਕਸ਼ਾ ਗੁਰੂ ਤੇ ਸਵਾਗਤ ਹੈ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅਸੀਂ ਇਸ ਚੈਨਲ ਤੇ ਕੰਸਟਰਕਸ਼ਨ ਦੇ ਨਾਲ ਰਿਲੇਟਡ ਵੀਡੀਓ ਲੈ ਕੇ ਆਉਂਦੇ ਹਾਂ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਕੰਸਟਰਕਸ਼ਨ ਦੇ ਨਾਲ ਰਿਲੇਟਡ ਜਾਣਕਾਰੀ ਭਰਪੂਰ ਵੀਡੀਓ ਮਿਲਦੀਆਂ ਰਹਿਣ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੁਣੀਆਂ ਕਿਵੇਂ ਕੱਢਿਆ ਜਾਂਦਾ ਉਸ ਦੇ ਬਾਰੇ ਵਿਸਤਾਰ ਸਹਿਤ ਜਾਣਕਾਰੀ ਹਾਸਲ ਕਰਾਂਗੇ। ਗੁਣੀਆਂ ਹੁੰਦਾ ਕੀ ਆ, ਕਿਵੇਂ ਕੱਢਿਆ ਜਾਂਦਾ ਤੇ ਉਸ ਦੇ ਪਿੱਛੇ ਸਾਇੰਸ ਕੀ ਹੁੰਦੀ ਆ, ਉਸ ਦਾ ਸਾਡੇ ਮਕਾਨ ਦੇ ਵਿੱਚ ਫਾਇਦਾ ਕੀ ਹੁੰਦਾ। ਜਿਵੇਂ ਕਿ ਤੁਸੀਂ ਆ ਇੱਕ ਫੋਟੋ ਦੇਖ ਰਹੇ ਆ ਕਿ ਇੱਕ ਮਿਸਤਰੀ ਦੁਆਰਾ ਇੱਕ ਮਾਰਕਿੰਗ ਕੀਤੀ ਜਾ ਰਹੀ ਹੈ ਜਿਸ ਨੂੰ ਗੁਣੀਆਂ ਕੱਢਣਾ ਕਿਹਾ ਜਾਂਦਾ। ਇਹ ਗੁਣੀਆਂ ਹੁੰਦਾ ਕੀ ਆ, ਇਸ ਦੇ ਬਾਰੇ ਅਸੀਂ ਇਸ ਫੋਟੋ ਦੇ ਵਿੱਚੋਂ ਦੇਖਾਂਗੇ। ਜਿਵੇਂ ਕਿ ਤੁਹਾਨੂੰ ਆ ਇੱਕ ਔਜ਼ਾਰ ਦਿਖ ਰਿਹਾ, ਜਿਵੇਂ ਕਾਰਪੈਂਟਰ ਦੇ ਕੋਲ ਇੱਕ ਔਜ਼ਾਰ ਹੈ, ਇਸ ਨੂੰ ਰਾਈਟ ਐਂਗਲ ਕਿਹਾ ਜਾਂਦਾ, ਜਿਸ ਦਾ ਸਾਈਜ਼ ਬਹੁਤ ਛੋਟਾ ਹੁੰਦਾ। ਤਕਰੀਬਨ ਇਹ 15 ਇੰਚ ਬਾਈ 4 ਇੰਚ ਲੰਬਾਈ ਦੇ ਵਿੱਚ ਹੁੰਦਾ ਤੇ ਇਹ 90 ਡਿਗਰੀ ਦੇ ਕੋਣ ਦੇ ਵਿੱਚ ਹੁੰਦਾ, ਤਾਂ ਕਿ ਸਾਡਾ ਇਸ ਜਗ੍ਹਾ ਤੋਂ ਜਿਹੜਾ ਸਾਡਾ ਪ੍ਰੋਪਰ 90 ਡਿਗਰੀ ਦਾ ਕੋਣ ਹੁੰਦਾ। ਜਦੋਂ ਅਸੀਂ ਇਸ 90 ਡਿਗਰੀ ਦੇ ਕੋਣ ਵਾਲੇ ਔਜ਼ਾਰ ਨੂੰ ਸਾਈਡ ਤੇ ਕਮਰਿਆਂ ਨੂੰ ਸਿੱਧਾ ਰੱਖਣ ਦੇ ਲਈ ਨਿਸ਼ਾਨੀਆਂ ਲਾਉਣ ਲਈ ਵਰਤਦੇ ਹਾਂ ਤੇ ਐਕੂਰੇਸੀ ਨਹੀਂ ਰਹਿੰਦੀ, ਕਿਉਂਕਿ ਇਸ ਦਾ ਸਾਈਜ਼ ਬਹੁਤ ਛੋਟਾ ਹੁੰਦਾ ਤੇ ਜਦੋਂ ਅਸੀਂ ਸੂਤ ਨੂੰ ਲਗਾਉਂਦੇ ਆ, ਇਸ ਕਾਰਨਰ ਤੇ ਸੂਤ ਨੂੰ ਲਗਾਇਆ ਜਾਂਦਾ ਜਿੱਥੇ ਤੁਹਾਨੂੰ ਆਪਣਾ ਕਰਸਰ ਦਿਖਾਈ ਦੇ ਰਿਹਾ, ਤੇ ਧਾਗਾ ਲਾਇਆ ਜਾਂਦਾ ਤੇ ਐਕੂਰੇਸੀ ਦੇ ਵਿੱਚ ਨਹੀਂ ਰਹਿੰਦਾ, ਤੇ ਜਿਸ ਦੇ ਲਈ ਕੀ ਆ, ਮਿਸਤਰੀ ਦੁਆਰਾ ਇੱਕ ਫਾਰਮੂਲਾ ਵਰਤ ਲਿਆ ਜਾਂਦਾ ਜਿਸ ਨੂੰ ਫਾਰਮੂਲਾ 3 4 5 ਵੀ ਅਸੀਂ ਕਹਿ ਦਿੰਦੇ ਹਾਂ। 3 4 5 ਦਾ ਫਾਰਮੂਲਾ ਹੁੰਦਾ ਕੀ ਆ, ਉਹ ਆਪਾਂ ਦੇਖਦੇ ਹਾਂ ਕਿ 3 4 5 ਦਾ ਫਾਰਮੂਲਾ ਕੀ ਹੁੰਦਾ। ਅਕਸਰ ਅਸੀਂ ਗਣਿਤ ਦੇ ਵਿੱਚ ਪਾਈਥਾਗੋਰਸ ਥਿਊਰਮ ਦੇ ਬਾਰੇ ਦੇਖਿਆ ਹੋਊਗਾ ਕਿ ਇੱਕ ਪਾਈਥਾਗੋਰਸ ਥਿਊਰਮ ਦੇ ਨਾਲ ਅਸੀਂ 90 ਡਿਗਰੀ ਦਾ ਕੋਣ ਲੱਭਦੇ ਹਾਂ। ਜਿਵੇਂ ਕਿ ਤੁਹਾਨੂੰ ਫੋਟੋ ਦੇ ਵਿੱਚ ਦਿਖਾਈ ਦੇ ਰਿਹਾ, ਇੱਕ 90 ਡਿਗਰੀ ਦਾ ਕੋਣ ਕੱਢਣ ਦੇ ਲਈ 3 ਸੈਂਟੀਮੀਟਰ 4 ਸੈਂਟੀਮੀਟਰ ਦੀ ਮਦਦ ਲਈ ਗਈ ਆ, ਤੇ ਜਿਹੜਾ ਕਰਨ ਉਸਦਾ ਅਸੀਂ ਕਹਿ ਦਿੰਦੇ ਆ, ਉਹ ਅਸੀਂ ਲੱਭਣਾ। ਸਾਡੇ ਕੋਲੇ ਆਧਾਰ ਹੈਗਾ, ਲੰਬ ਹੈਗਾ ਤੇ ਕਰਨ ਅਸੀਂ ਪਤਾ ਕਰਨਾ। ਇਸੇ ਤਰ੍ਹਾਂ ਅਸੀਂ ਔਨ ਸਾਈਟ ਤੇ ਵੀ ਇਹੀ ਕਰਦੇ ਹਾਂ ਕਿ ਅਸੀਂ ਇੱਕ ਕੰਧ ਨੂੰ ਸਿੱਧਾ ਮੰਨ ਲੈਂਦੇ ਹਾਂ, ਜਿਸ ਨੇ ਅਸੀਂ ਕਿਹਾ ਇੱਕ 0.2 ਅਸੀਂ ਆਧਾਰ ਨੂੰ ਸਿੱਧਾ ਸੂਤ ਲਗਾ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਉਸ ਦਾ ਲੰਬ ਕਿਸੇ ਵੀ ਕਾਰਨਰ ਤੋਂ ਕਿੰਨੀ ਅਸੀਂ ਜਗ੍ਹਾ ਛੱਡ ਕੇ ਲਾਉਣਾ, ਅਸੀਂ ਤੁਹਾਨੂੰ ਅੱਗੇ ਕਰਕੇ ਦਿਖਾਵਾਂਗੇ, ਉਸ ਨੂੰ ਨਕਸ਼ੇ ਦੇ ਵਿੱਚ ਵੀ ਬਣਾ ਕੇ ਦਿਖਾਵਾਂਗੇ। ਉਸ ਨੂੰ ਟੈਂਪਰੇਰਲੀ ਉਸ ਕਾਰਨਰ ਤੋਂ ਲਾ ਲਿਆ ਜਾਂਦਾ ਜਿਸ ਨੂੰ ਅਸੀਂ 3 ਸੈਂਟੀਮੀਟਰ ਜਾਂ 3 ਫੁੱਟ ਦੇ ਵਿੱਚ ਵਰਤ ਲੈਂਦੇ, ਜਿਹੜਾ ਸਾਡਾ ਅਸੀਂ ਯੂਨਿਟ ਲੈਣਾ ਹੁੰਦਾ। ਉਸ ਤੋਂ ਬਾਅਦ ਅਸੀਂ ਦੋਨਾਂ ਦੇ ਕਾਰਨਰ, ਲੰਬਾਈ ਦੇ ਕਾਰਨਰ ਨੇ ਜਿਹੜੇ ਐਂਡ ਪੁਆਇੰਟ ਨੇ ਲਾਈਨਾਂ ਦੇ, ਉਹਨਾਂ ਨੂੰ ਮਿਣਤੀ ਕਰਨੀ ਹੁੰਦੀ ਹੈ ਜਿਸ ਨੂੰ ਅਸੀਂ ਆਧਾਰ ਕਹਿ ਦਿੰਦੇ ਹਾਂ। ਆਧਾਰ ਨੂੰ ਸਾਨੂੰ 5 ਤੱਕ ਆਉਣਾ ਚਾਹੀਦਾ। ਇਸ ਦੇ ਪਿੱਛੇ ਸਾਇੰਸ ਇਹ ਹੁੰਦੀ ਆ ਕਿ ਪਾਈਥਾਗੋਰਸ ਥਿਊਰਮ ਦੇ ਵਿੱਚ ਫਾਰਮੂਲਾ ਹੁੰਦਾ a ਦੀ ਸਕੁਅਰ ਪਲੱਸ b ਸਕੁਅਰ ਬਰਾਬਰ c, ਮਤਲਬ ਕਿ ਅਸੀਂ ਆਧਾਰ ਨੂੰ ਇਸ ਦੇ ਵਿੱਚ b ਮੰਨਿਆ ਹੋਇਆ ਤੇ ਜਿਹੜਾ ਸਾਡਾ ਲੰਬ ਆ ਉਸ ਨੂੰ ਅਸੀਂ a ਮੰਨਿਆ ਹੋਇਆ ਤੇ c ਅਸੀਂ ਪਤਾ ਕਰਨਾ। ਇੱਕ ਫਾਰਮੂਲਾ c ਬਰਾਬਰ a ਦੀ ਸਕੁਅਰ ਪਲੱਸ b ਸਕੁਅਰ, ਜਿਹੜਾ c ਦਾ ਅਸੀਂ ਰੂਟ ਅਸੀਂ ਲੈ ਲਿਆ, ਸਕੁਅਰ ਨੂੰ ਖੋਲ ਲਿਆ ਤੇ ਅਸੀਂ ਦੂਜੇ ਪਾਸੇ ਰੂਟ ਬਣ ਗਿਆ। ਹੁਣ ਮਿਸਤਰੀ ਦੁਆਰਾ 3 4 ਨੂੰ ਹੀ ਕਿਉਂ ਵਰਤਿਆ ਜਾਂਦਾ, 6 8 ਨੂੰ ਵੀ ਵਰਤ ਸਕਦੇ ਹਾਂ ਅਸੀਂ। ਉਸ ਤੋਂ ਕਿਉਂ ਵਰਤਿਆ ਜਾਂਦਾ ਕਿ ਕੈਲਕੂਲੇਸ਼ਨ ਹੈ ਜਿਹੜੀ ਸੌਖੀ ਹੋ ਜੇ। ਉਹਦੇ ਦੁਆਰਾ ਲੰਬ ਨੂੰ 3 ਮੰਨ ਲਿਆ ਜਾਂਦਾ, ਆਧਾਰ ਨੂੰ 4, 3 ਗੁਣਾ 3 9, 4 ਗੁਣਾ 4, ਇਹ ਸਾਡੀ ਵੈਲਿਊ ਆ ਜਾਂਦੀ ਹੈ 25। 25 ਸਾਡੀ ਵੈਲਿਊ ਆ ਜਾਂਦੀ ਹੈ ਤੇ 25 ਦਾ ਜਿਹੜਾ ਰੂਟ ਖੋਲਦੇ ਹਾਂ ਜਦੋਂ ਅਸੀਂ, ਤਾਂ ਉਹ 5 ਆ ਜਾਂਦਾ। ਮਤਲਬ ਕਿ ਸਾਡਾ ਜਿਹੜਾ ਆਧਾਰ ਆ ਉਹ 5 ਆਉਣਾ ਚਾਹੀਦਾ। ਹੁਣ 5 ਕਿਵੇਂ ਆਉਂਦਾ, ਕਿਵੇਂ ਅਸੀਂ ਗੁਣੀਆਂ ਕਰਦੇ ਸਮੇਂ ਸਾਵਧਾਨੀ ਰੱਖਣੀ ਆ, ਉਹ ਅਸੀਂ ਆਪਣੇ ਸੌਫਟਵੇਅਰ ਦੇ ਵਿੱਚ ਦੇਖ। ਦੋਸਤੋ, ਅਸੀਂ ਇੱਕ ਸਟ੍ਰੇਟ ਲਾਈਨ ਲਾ ਰਹੇ ਹਾਂ, ਨੂੰ ਅਸੀਂ 4 ਡਾਇਮੈਂਸ਼ਨ ਦਿੱਤੀ, ਅਸੀਂ ਸਾਈਡ ਤੇ
ਆਧਾਰ ਨੂੰ ਹਮੇਸ਼ਾ ਅਸੀਂ ਸਿੱਧਾ ਰੱਖਾਂਗੇ। ਜਿਹੜੀ ਆਧਾਰ ਦੀ ਵੈਲਿਊ ਆ ਉਸ ਨੂੰ ਅਸੀਂ ਨਹੀਂ ਛੇੜਦੇ। ਦੇ ਵਿੱਚ ਡਿਮੈਂਸ਼ਨਾਂ ਲੈ ਲੈਂਦੇ ਹਾਂ 4 ਫੁੱਟ। ਮੈਂ ਆਧਾਰ ਨੂੰ ਬਿਲਕੁਲ ਵੀ ਨਹੀਂ ਛੇੜਾਂਗਾ। ਇਸੇ ਤਰ੍ਹਾਂ ਅਸੀਂ ਸਾਈਟ ਦੇ ਵਿੱਚ ਆਧਾਰ ਨੂੰ ਨਹੀਂ ਛੇੜਦੇ। ਸੂਤ ਲਾ ਦਿੰਦੇ ਆ, ਸਿੱਧਾ ਸੂਤ ਲਾ ਦਿੱਤੇ ਜਾਂਦਾ ਇਸ ਨੂੰ ਇਹ ਤੱਕ ਵੀ ਸਿੱਧਾ ਸੂਤ ਲੱਗ ਤੋਂ ਬਾਅਦ ਜਿਹੜਾ ਇਹ ਵਾਲਾ ਓਰੀਜਨ ਹੁੰਦਾ ਇੱਥੋਂ ਅਸੀਂ 3 ਫੁੱਟ ਲਾਉਣਾ ਹੁੰਦਾ। ਫੋਰ ਐਗਜ਼ਾਮਪਲ ਮੈਂ 90 ਡਿਗਰੀ ਦਾ ਕੋਣ ਮੈਨੂੰ ਨਹੀਂ ਪਤਾ, ਮੈਂ ਸੂਤ ਲਾਇਆ 8 ਸਟੇ ਦੇ ਨਾਲ ਜਿਵੇਂ ਕਿ 3 ਫੁੱਟ ਤੱਕ ਮੈਂ ਹੁਣ ਦੇਖਦੇ ਹਾਂ ਅਸੀਂ ਇਹ 3 ਫੁੱਟ ਸਹੀ ਹੈ ਜਾਂ ਨਹੀਂ। ਸਾਡਾ 90 ਡਿਗਰੀ ਦਾ ਕੋਣ ਸਹੀ ਬਣੇਗਾ ਜਾਂ ਨਹੀਂ ਬਣੇਗਾ। ਮੈਂਸ਼ਨ ਲਾ ਦਿੰਦੇ ਹਾਂ ਤੁਹਾਨੂੰ ਕਲੀਅਰ ਹੋ ਜੇ। ਇਹ 3 ਫੁੱਟ ਅਸੀਂ ਕੀ ਪਤਾ ਕਰਨਾ, ਅਸੀਂ ਆਹ ਵਾਲਾ ਕੋਣ ਪਤਾ ਕਰਨਾ ਇਹ 90 ਡਿਗਰੀ। ਹੁਣ ਫਾਰਮੂਲਾ ਕੀ ਸਾਨੂੰ ਕਹਿ ਰਿਹਾ ਜਿਹੜੀ 3 ਤੇ 4 ਤੇ ਇਹ ਵਾਲੀ ਸਾਡੀ ਲੰਬਾਈ 5 ਹੋਣੀ ਚਾਹੀਦੀ, ਪਰ ਜਦੋਂ ਅਸੀਂ ਦੇਖ ਭਾਈ ਇਹ 4 ਫੁੱਟ ਤੇ 11 ਇੰਚ ਰਹਿ ਗਈ। 4 ਫੁੱਟ 11 ਇੰਚ ਨਹੀਂ, ਅਸੀਂ ਆਧਾਰ ਨੂੰ ਨਹੀਂ ਹਿਲਾਵਾਂਗੇ, ਅਸੀਂ ਇਸ ਨੂੰ ਹੀ ਚੇਂਜ ਕਰਾਂਗੇ। ਇੱਥੋਂ ਹਿਸਾਬ ਦੇ ਨਾਲ ਇਸ ਨੂੰ 5 ਫੁੱਟ ਰੱਖਣਾ। ਤੇ ਹੁਣ ਅਸੀਂ ਜਿਹੜਾ ਲੰਬ ਨੂੰ ਵੀ ਕਰਨਾ। ਲੰਬ ਸਾਡਾ 3 ਫੁੱਟ, ਆਧਾਰ ਸਾਡਾ 4 ਫੁੱਟ ਤੇ ਕਰਨ ਸਾਡਾ 5 ਫੁੱਟ ਆ। ਜਿਹੜਾ ਇਹ ਵਾਲਾ ਸਾਡਾ ਕੋਣ ਇਹ 90 ਡਿਗਰੀ ਦਾ ਹੋ ਗਿਆ। ਇਹੀ ਫਾਰਮੂਲਾ ਅਸੀਂ ਜੇਕਰ ਅਸੀਂ ਹੋਰ ਐਕੂਰੇਸੀ ਲੈਣੀ ਆ ਉਸ ਦੇ ਵਿੱਚ ਅਸੀਂ 8 ਫੁੱਟ 6 ਫੁੱਟ ਜਿਹੜੀ ਇਹ ਵਾਲਾ ਸਾਡਾ ਕਰਨਾ ਸਾਡਾ 10 ਫੁੱਟ ਲੈ ਲਾਂਗੇ। ਕੀ ਫੰਡਾ ਕੀ ਇਹਦੇ ਵਿੱਚ 8 ਗੁਣਾ 8 64 ਤੇ 6 ਗੁਣਾ 6 36। 64 ਤੇ 8 ਨੂੰ ਅਸੀਂ 36 ਨੂੰ ਜੋੜ ਦਾਂਗੇ 100 ਆ ਗਿਆ। 100 ਦਾ ਜਦੋਂ ਅਸੀਂ ਇਹ ਰੂਟ ਖੋਲਾਂਗੇ ਸਾਡੇ ਕੋਲੇ ਆਧਾਰ ਆ ਗਿਆ 10। ਅਸੀਂ 8 6 10 ਦੇ ਨਾਲ ਗੁਣੀਆਂ ਕੱਢ ਸਕਦੇ ਹਾਂ। ਉਮੀਦ ਹੈ ਕਿ ਤੁਹਾਨੂੰ ਵੀਡੀਓ ਸਮਝ ਆ ਰਹੀ ਹੋਊਗੀ। ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਹੁਣ ਗੁਣੀਆਂ ਜਿਵੇਂ ਅਸੀਂ ਇੱਕ ਪਲਾਟ ਸਾਡਾ ਕਾਣੋ ਦੇ ਵਿੱਚ ਹੈਗਾ, ਇਸ ਦੇ ਵਿੱਚ ਅਸੀਂ ਆਹ ਨਕਸ਼ਾ ਅਸੀਂ ਨਿਸ਼ਾਨੀ ਲਾਉਣੀ ਹੈ ਤੇ ਕਿਵੇਂ ਲਾਵਾਂਗੇ। ਫੋਰ ਐਗਜ਼ਾਮਪਲ ਮੈਂ ਇਸ ਦੇ ਵਿੱਚ ਇੱਕ ਸਟ੍ਰੇਟ ਲਾਈਨ ਅਸੀਂ ਲਗਾ ਲਾਂਗੇ। ਪਿੱਛੋਂ ਅਸੀਂ ਜਗ੍ਹਾ ਛੱਡ ਲਈ ਇਸ ਕਾਰਨਰ ਤੋਂ 7 ਫੁੱਟ ਤੇ 1.5 ਇੰਚ। ਇਸੇ ਤਰ੍ਹਾਂ ਅਸੀਂ ਇਸ ਕੰਧ ਦੇ ਵਿੱਚੋਂ ਜਗ੍ਹਾ ਛੱਡ ਦਾਂਗੇ ਜਿਵੇਂ ਕਿ 3 ਫੁੱਟ। ਅਸੀਂ ਪਿੱਛੇ ਵਾਲੀ ਕੰਧ ਨੂੰ ਜਾਂ ਸੱਜੀ ਕੰਧ ਨੂੰ ਅਸੀਂ ਸਟੇਟ ਮੰਨਾਂਗੇ। ਉਸ ਤੋਂ ਬਾਅਦ ਅਸੀਂ ਇਸ ਦਾ ਇੱਥੇ ਗੁਣੀਆਂ ਕੱਢਾਂਗੇ ਤੇ ਅਸੀਂ ਫੁੱਟ ਇਧਰਲੀ ਸਾਈਡ ਇਹ ਸਾਡਾ ਜਿਹੜਾ ਰਾਈਟ ਐਂਗਲ ਬਣ ਗਿਆ 90 ਡਿਗਰੀ ਦਾ ਕੋਣ ਬਣ ਗਿਆ। ਇਸ ਦੇ ਨਾਲ ਸਾਡੀ ਮਕਾਨ ਜਿਹੜਾ ਚੌਰਸ ਦਿਸੂਗਾ ਬਿਲਕੁਲ। ਲਾ ਦਿੰਨੇ ਆਪਾਂ ਜੀ ਫੁੱਟ ਤੇ ਕਰਨਾ। ਹੁਣ ਅਸੀਂ ਕਰ ਦਾਂਗੇ ਨਕਸ਼ਾ ਰੱਖ ਦਾਂਗੇ। ਹੁਣ ਸਾਨੂੰ ਦਿਖਾਣਾ ਸਾਡਾ ਬਿਲਕੁਲ ਸਿੱਧਾ ਹੋਊਗਾ। ਪਲਾਟ ਸਾਡਾ ਚਾਹੇ ਕਾਣੋ ਦੇ ਵਿੱਚ ਹੈਗਾ ਪਰ ਜਿਹੜਾ ਸਾਡਾ ਮਕਾਨ ਆ ਸਿੱਧਾ ਰਹੂਗਾ।
ਅਸੀਂ ਨੀਂਹ ਰੱਖਦੇ ਹੋਏ ਇੱਕ ਹੋਰ ਚੀਜ਼ ਦਾ ਧਿਆਨ ਜ਼ਰੂਰ ਰੱਖ ਸਕਦੇ ਹਾਂ ਕਿ ਅਸੀਂ ਨਕਸ਼ੇ ਦੇ ਅਨੁਸਾਰ ਅਸੀਂ ਆਹ ਡਾਇਗਨਲ ਜ਼ਰੂਰ ਲਓ ਆਰਕੀਟੈਕਟ ਤੋਂ, ਜਿਹੜੇ ਇਹ ਵਾਲੇ ਡਾਇਗਨਲ ਨੇ ਉਹਨਾਂ ਦੀ ਲਾ ਲਓ। ਨੀਂਹ ਰੱਖਣ ਤੋਂ ਬਾਅਦ ਕਲੀ ਪਾਉਣ ਤੋਂ ਬਾਅਦ ਇਹਨਾਂ ਦੀ ਡਾਇਗਨਲ ਦੀ ਮਿਹਨਤ ਪਾ ਲਓ। ਜੇ ਸਾਨੂੰ ਇਹ ਨਕਸ਼ੇ ਦੇ ਵਿੱਚ ਸਹੀ ਡਾਇਗਨਲ ਮਿਲ ਰਹੇ ਆ, ਇਹਦਾ ਮਤਲਬ ਜਿਹੜਾ ਸਾਡੇ ਪ੍ਰੋਪਰ ਸਹੀ ਹੈਗਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਅੱਜ ਦੀ ਪਸੰਦ ਆਈ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਅਤੇ ਬੈਲ ਦਾ ਆਈਕਨ ਜ਼ਰੂਰ ਦਬਾ ਲੈਣਾ ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓ ਆਸਾਨੀ ਦੇ ਨਾਲ ਮਿਲ ਸਕਣ। ਦੁਬਾਰਾ ਫਿਰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਹੱਲ ਦੇ ਨਾਲ ਮਿਲਾਂਗੇ। ਥੈਂਕ ਯੂ, ਧੰਨਵਾਦ।